ਕਰਦਾ ਤੇਰੇ ਸਭ ਕੁਛ ਹੈ ਜਿਸ ਦੇ ਸੁਭਵ ਸਦਾ ਸਿਵਤ ਸਲਾ ਤੇਰੀ ਨਾਮ ਮਨ ਵਸਾਵੇ ਕਰ ਕੇਰ ਪਦਵੋ ਹਰ ਨਾਮ ਕਰ ਕੇਰ ਪਦਵੋ ਜਨ ਜਾਂਚੇ ਪ੍ਰਭਸਾਨ ਜਾਂਚਕ ਜਨ ਜਾਂਚੇ ਪ੍ਰਭਸਾਨ ਦਾਨ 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 ਕਰ ਫੇਰ ਪਦਵੋ ਪਦਵੋ
गुरु गोबिंद सिंह जी दे कलगियां वाले दे धन गुरु ग्रंथ साहिब महाराज दे प्यार सत्कार विच गज के आखो सतनाम जिन्ना नहीं हाजरी लाई एक बारी फिर गज के आखो सतनाम सिमरन दियां अवस्था दा प्रकरण महाराज सेवा लै दो अवस्था आप जी सरवण कर चुके हो अज तीजी दी बारी है कुछ संगत नवी आई होंदी है पहलियां दो अवस्था भी बोल के महाराज सेवा लैन सिमरन दी पहली अवस्था है जिन्नू बैखरी जाप किया है लौंग जाप बब्बे ते दो दलावां अद्धे ऐड़े दी आवाज आएगी बैखरी जेड़ा तुहाडे विचों इस पहली अवस्था च है बुल भी हिलणगे रसना भी हिलेगी आवाज भी आएगी वाहेगुरु ये पहली अवस्था है कबीर केसों केसों कूकी है कबू कै सुने पुकार रात दिवस के कूक ने कबीर केसों केसों कूकिए ना सोइए आसा रात दिवस के कूक ने कबू कै सुने पुकार इनू बैखरी लौम जाप सिमरन की दूजी अवस्था जिन्हों मदमा जाप कंठ विच चला गया आवाज भी नहीं आती बुल भी नहीं हिलते थोड़ी थोड़ी जबान हिलती है और एक नहीं तकरीबन दसां महापुरशां दियां किताबां चो पढ़िया कोई पहली अवस्था तो दूजी अवस्था ते जदों जांदा है बैखरी तो मध्मा ते लौम जाप तो प्रलौंग जाप ते जिन्हों कहिंदे कंठ विच जाप इहदे च आवाज भी नहीं आउंदी बुल भी नहीं खिलदे जबान भी थोड़ी थोड़ी इहदे विच एक वारी वाहिगुरू जपिया जावे ते दस वारी वाहिगुरू कहण दा महात्म झोली च पैंदा अज तीजी अवस्था सिमरन दी सिर ते हथ रख के सेवा लैनी नाम दा प्रकरण गुरु साहब ने शुरू कराया है अरदास करियो कोई एहो जी गल हिरदे ते वज जे ये नाम नाल जुड़ जाइए भाई वीर सिंह जी दे नाम दी महिमा बारे बचन ने भाई वीर सिंह जी लिखते हैं कहिंदे जगत सुपना है नाम ही सच है जगत सुपना है नाम ही सच है
ਇੱਕ ਹੋਰ ਬਚਨ ਭਾਈ ਵੀਰ ਸਿੰਘ ਜੀ ਦਾ ਮਿਲਦਾ, ਬੜਾ ਪਿਆਰਾ ਬਚਨ ਹੈ। ਕਹਿੰਦੇ ਸਰੀਰ ਛੱਡਣ ਦੇ ਬਾਅਦ ਵੀ ਕੇਵਲ ਨਾਮ ਹੀ ਜੀਵ ਨਾਲ ਦਰਗਾਹ ਦੇ ਵਿੱਚ ਸਾਥ ਦਿੰਦਾ ਹੈ। ਆਖੋ ਸਤਨਾਮ। ਸਰੀਰ ਛੱਡਣ ਦੇ ਬਾਅਦ ਵੀ ਕੇਵਲ ਨਾਮ ਜੀਵ ਨਾਲ ਦਰਗਾਹ ਦੇ ਵਿੱਚ ਸਾਥ ਦਿੰਦਾ ਹੈ। ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾ ਤੇਰੇ ਸੰਗ ਸਹਾਈ। ਸਰੀਰ ਛੱਡਣ ਤੋਂ ਬਾਅਦ ਵੀ ਕੇਵਲ ਨਾਮ ਜੀਵ ਨਾਲ ਦਰਗਾਹ ਦੇ ਵਿੱਚ ਸਤਸੰਗ ਸਾਥ ਦਿੰਦਾ। ਗੱਜ ਕੇ ਆਖੋ ਸਤਨਾਮ। ਇੱਕ ਤੀਜਾ ਬਚਨ ਹੈ ਮਹਾਂਪੁਰਸ਼ਾਂ ਦਾ, ਉਹ ਲਿਖਦੇ ਆ ਕਹਿੰਦੇ ਨਾਮ ਦੀ ਕੀਤੀ ਕਮਾਈ ਦਾ ਪਤਾ ਮਰਨ ਦੇ ਬਾਅਦ ਲੱਗਦਾ। ਆਖੋ ਸਤਨਾਮ। ਨਾਮ ਦੀ ਕੀਤੀ ਕਮਾਈ ਦਾ ਪਤਾ ਮਰਨ ਦੇ ਬਾਅਦ। ਇੱਕ ਚੌਥਾ ਵਚਨ ਹੈ ਗੁਰਮੁਖ ਆਤਮਾ ਦਾ, ਬਹੁਤ ਪਿਆਰਾ। ਕਹਿੰਦੇ ਸਿਮਰਨ ਦੀ ਕੀਮਤ ਕੋਈ ਨਹੀਂ ਪਾ ਸਕਦਾ। ਸੁਣਿਓ, ਸਿਮਰਨ ਦੀ ਕੀਮਤ ਕੋਈ ਨਹੀਂ ਪਾ ਸਕਦਾ, ਜੋ ਜਪਣਗੇ ਉਹ ਵੀ ਪਛਤਾਉਣਗੇ, ਜੋ ਨਹੀਂ ਜਪਣਗੇ ਉਹ ਵੀ ਪਛਤਾਉਣਗੇ। ਆਖੋ ਸਤਨਾਮ। ਸਿਮਰਨ ਦੀ ਕੀਮਤ ਕੋਈ ਨਹੀਂ ਪਾ ਸਕਦਾ, ਜੋ ਜਪਣਗੇ ਉਹ ਵੀ ਪਛਤਾਉਣਗੇ, ਜੋ ਨਹੀਂ ਜਪਣਗੇ ਉਹ ਵੀ ਪਛਤਾਉਣਗੇ। ਕਿਉਂ ਜੀ? ਕਹਿੰਦੇ ਜਿਹੜੇ ਜਪਣਗੇ ਉਹਨਾਂ ਦਾ ਦਰਗਾਹ 'ਚ ਇੰਨਾ ਸਤਿਕਾਰ ਹੋਏਗਾ, ਉਹ ਕਹਿਣਗੇ ਘੱਟ ਕਿਉਂ ਜਪਿਆ ਹੈ। ਜਿਹੜੇ ਨਹੀਂ ਜਪਣਗੇ ਉਹ ਵੀ ਪਛਤਾਉਣਗੇ। ਇਸ ਤੋਂ ਬਿਨਾਂ ਦਰਗਾਹ 'ਚ ਪੁੱਛ ਹੀ ਕੋਈ ਨਹੀਂ ਕਿਉਂ ਨਹੀਂ ਜਪਿਆ। ਗੁਰੂ ਗੋਬਿੰਦ ਸਿੰਘ ਜੀ ਨੂੰ ਹਾਜ਼ਰ ਸਮਝ ਕੇ, ਹਾਜ਼ਰ ਨਾਜ਼ਰ ਸਮਝ ਕੇ, ਨਾਲ ਨਾਲ ਝੋਲੀਆਂ ਡਿਓ, ਬੇਨਤੀਆਂ ਕਰਿਓ, ਕਿਰਪਾ
गुरु गोविंद सिंह जी सब सुहागण माणे रलिया एक देवो रात मुरारी नाम दिवायो हर नाम दिवायो पिता जी इतनी स्पीड ते समा लंघ रहा है महाराज साड़ी वारी कदों है देखदियां देखदियां दिन बीत जांदा देखदियां देखदियां हफ्ता बीत जांदा देखदियां देखदियां महीना बीत जांदा है समा लंघदा है तू पंजी तो छब्बी साल दा एक साल वड्डा नहीं होया ओए छोटा हो गया तू पंजा तो कवंजा साल दा वड्डा नहीं होया गोर छोटा हो गया नाल नाल नाम दा प्रकरण सुनना है नाल नाल बेनती करनी महाराज कृपा करो छोटे होंदियां दास ने एक गाथा पढ़ी सी नाम दे बारे एक राजा सी ते परमात्मा तो बेमुख सी ओदी जड़ी राणी सी ओ इशनान करके अमृत वेला संभालण वाली सी दूजा लिखिया जड़ी राणी सी अमृत वेले सिमरन बंदगी करन वाली सी तीजा लिखिया कि अमृत वेला दो ढाई घंटे जद तक संभालिया ना जावे ए राणी कुछ खांदी नहीं सी चौथा लिखिया अपने पति राजे नू बार बार कहती सी मनुखा जन्म दुर्लभ है बार बार नहीं मिलना निफल ना गुआओ अमृत वेले उठ के सिमरन करया कर बंदगी करया कर श्री अकाल ओ लिखिया इन्हें एक ना मननी राजे ते लफज लिखे है ढीठ बन के सुते रहना ढीठ बन के सारी रात ढीठ बन के अमृत वेले भी ढीठ बन के सुते रहना ते सारा दिन जेड़ा ऐशो अशरत दे विच बिताउणा राणी ने फिर कहना मनुखा जन्म बार बार नहीं मिलना राज भी करो इनू भी सफला करो इन्हें एक ना बननी एक ना जदों कहना इन्हें एक ना मननी एक दिन राणी दे मुख चो निकल गया तुसी बड़े मूर्ख हो जेड़ा नाम नहीं जपदे राणी दे मुख चो निकल है भी राजा भी फिर पति सी मुख जो निकल गया गुरु ने कढ़ाता फिर राणी ने कहा हुण लाज रखी निकल गया तुसी बड़े मूर्ख हो
ਜਿਹੜਾ ਨਾਮ ਨਹੀਂ ਜਪਦੇ ਗੁੱਸੇ ਚ ਆ ਕੇ ਕਹਿੰਦਾ ਮੈਨੂੰ ਮੂਰਖ ਕਿਹਾ। ਕਹਿੰਦੀ ਕਰਦੀ ਤੇ ਮੈਂ ਸਤਿਕਾਰ ਹਾਂ ਪਰ ਨਾਮ ਜਪਣ ਵਾਲੇ ਬੰਨਿਓ ਜਿਹੜਾ ਤੁਹਾਡਾ ਜੀਵਨ ਅੰਦੂਰਾ ਹੈ ਇਹ ਮੂਰਖਤਾ ਹੀ। ਕਹਿੰਦੇ ਰਾਜੇ ਨੂੰ ਗੁੱਸਾ ਚੜਿਆ, ਵਜ਼ੀਰ ਨੂੰ ਕਹਿੰਦਾ ਸਾਰੇ ਸ਼ਹਿਰ ਦੇ ਮੂਰਖ ਇਕੱਠੇ ਕਰ ਲਓ। ਆਖੋ ਸਤਨਾਮ। ਸਾਰੇ ਸ਼ਹਿਰ ਦੇ ਮੂਰਖ ਇਕੱਠੇ ਕਰ ਲਏ। ਵਜ਼ੀਰਾਂ ਨੂੰ ਕਹਿੰਦਾ ਚੈੱਕ ਕਰੋ ਸਭ ਤੋਂ ਵੱਡਾ ਮੂਰਖ ਕਿਹੜਾ। ਕਹਿੰਦੇ ਜਿਹੜਾ ਬੰਦਾ ਸਭ ਤੋਂ ਵੱਡਾ ਮੂਰਖ ਲੱਗਿਆ ਨਾ ਉਹਨੂੰ ਰਾਜੇ ਨੇ ਸੋਨੇ ਦੀ ਸੋਟੀ ਦੇ ਦਿੱਤੀ। ਇੰਨੀ ਸੋਨੇ ਦੀ ਸੋਟੀ, ਇਹ ਗਾਥਾ ਹੈ ਸਮਝਾਉਣ ਲਈ। ਸੋਟੀ ਦੇ ਕੇ ਕੀ ਆਖਿਆ ਕਿ ਜ਼ਿੰਦਗੀ ਵਿੱਚ ਤੈਨੂੰ ਆਪਣੇ ਤੋਂ ਕੋਈ ਵੱਡਾ ਮੂਰਖ ਲੱਭੇਗਾ ਨਾ ਤੇ ਇਹ ਸੋਟੀ ਉਹਨੂੰ ਦੇ ਦੇ। ਐਡਰੈਸ ਨੋਟ ਕਰ ਲਿਆ ਵੀ ਤੈਨੂੰ ਜ਼ਿੰਦਗੀ 'ਚ ਕਦੀ ਆਪਣੇ ਤੋਂ ਵੱਡਾ ਮੂਰਖ ਲੱਭੇਗਾ ਐਂ ਸੋਟੀ ਉਹਨੂੰ ਦੇ ਦੀ। ਤੈਨੂੰ ਆਪਣੇ ਤੋਂ ਕੋਈ ਵੱਡਾ ਮੂਰਖ ਲੱਭੇਗਾ। ਸਮਾਂ ਬੀਤਦਾ ਗਿਆ, ਰਾਜਾ ਬਿਮਾਰ ਹੋ ਗਿਆ। ਰਾਜਾ ਆਪਣੇ ਵਜ਼ੀਰ ਨੂੰ ਕਹਿੰਦਾ ਬਈ ਮੇਰੀ ਉਹ ਗੱਲ ਨਹੀਂ ਨਿਕਲਦੀ ਪਈ, ਬੜੇ ਬੜੇ ਮੂਰਖ ਹੋ ਨਾਮ ਨਹੀਂ। ਰਾਜਾ ਕਹਿੰਦਾ ਉਹ ਵੱਡੇ ਮੂਰਖ ਨੂੰ, ਉਹਨੂੰ ਮੂਰਖ ਨੂੰ ਬੁਲਾ, ਮੈਂ ਮਰਨ ਕਿਨਾਰੇ ਹਾਂ। ਐਡਰੈਸ ਨੋਟ ਸੀ, ਬੁਲਾਇਆ, ਸੋਟੀ ਲੈ ਕੇ ਆਈ ਸੋਨੇ ਵਾਲੀ। ਕਹਿੰਦੇ ਜਦੋਂ ਬੁਲਾਇਆ ਨਾ ਉਸ ਮੂਰਖ ਨੂੰ ਤੇ ਰਾਜਾ ਪੁੱਛਦਾ ਤੈਨੂੰ ਆਪਣੇ ਤੋਂ ਵੱਡਾ ਮੂਰਖ ਲੱਭਿਆ ਕਿ ਨਹੀਂ ਕੋਈ? ਆਪੋ ਸਤਨਾ, ਮੇਰੀ ਵੋਟੀ ਨੇ ਕਿਹਾ ਸੀ ਬੜੇ ਵੱਡੇ ਮੂਰਖ, ਕਿੰਨੇ ਸਾਲ ਹੋ ਗਏ ਤੈਨੂੰ ਆਪਣੇ ਤੋਂ ਵੱਡਾ ਮੂਰਖ ਲੱਭਿਆ ਕਿ ਨਹੀਂ ਪੁੱਛਦਾ ਉਹਨੂੰ। ਤੇ ਉਹ ਅੱਗੋਂ ਮੂਰਖ ਕਹਿੰਦਾ ਰਾਜਾ ਇਹ ਕਿਉਂ ਪੁੱਛ ਰਹੇ ਹੋ? ਕਹਿੰਦਾ ਮੈਂ ਜਾ ਰਿਹਾ, ਬਹੁਤ ਬਿਮਾਰ ਹਾਂ, ਹੁਣ ਜਾ ਰਿਹਾ, ਤਾਂ ਪੁੱਛਦਾ ਤੈਨੂੰ ਵੱਡਾ ਮੂਰਖ ਲੱਭਿਆ ਕਿ ਨਹੀਂ। ਸੁਣਨ ਵਾਲੇ ਬਚਨ ਜੇ ਤਿੰਨ ਚਾਰ ਵਜੇ ਇਹ ਗਾਥਾ ਸਮਝਾਉਣ। ਕਹਿੰਦੇ ਉਹ ਮੂਰਖ ਪੁੱਛਦਾ ਰਾਜਾ ਕਿੱਥੇ ਜਾ ਰਿਹਾ? ਕਹਿੰਦੇ ਉਹਨੇ ਪਹਿਲਾ ਜਵਾਬ ਦਿੱਤਾ ਪਰਲੋਕ ਦੀ ਯਾਤਰਾ ਜਾ ਰਿਹਾ, ਪਰਲੋਕ ਦੀ ਯਾਤਰਾ ਜਾ ਰਿਹਾ। ਅੱਗੋਂ ਉਹ ਮੂਰਖ ਪੁੱਛਦਾ ਵਾਪਸ ਕਦੋਂ ਆਓਗੇ? ਅੱਗੋਂ ਮੂਰਖ ਕਹਿੰਦਾ ਰਾਜਾ ਜੀ ਵਾਪਸ ਕਦੋਂ ਆਵੋਗੇ? ਅੱਗੋਂ ਰਾਜਾ ਕਹਿੰਦਾ ਵਾਪਸ ਨਹੀਂ ਆਵਾਂਗਾ, ਉਹ ਯਾਤਰਾ ਇਹੋ ਜਿਹੀ ਹੈ, ਵਾਪਸ ਭੇਜ ਵੀ ਦੇਵੇ ਤੇ ਪਤਾ ਨਹੀਂ ਹੁੰਦਾ ਕਿੱਥੇ ਭੇਜਿਆ ਤੇ ਕਿਹੜੀ ਜੂਨ 'ਚ। ਮੂਰਖ ਕਹਿੰਦਾ ਵਾਪਸ ਕਦੋਂ ਆਓਗੇ? ਕਹਿੰਦਾ ਵਾਪਸ ਨਹੀਂ ਆਵਾਂਗਾ। ਅੱਗੋਂ ਮੂਰਖ ਕਹਿੰਦਾ ਰਾਜਾ ਜੀ ਕਿੰਨੀ ਕੁ ਦੂਰ ਜਾ ਰਹੇ ਹੋ? ਵਾਪਸ ਜਿੱਥੇ ਜਾ ਰਹੇ ਹੋ ਪਰਲੋਕ ਦੀ ਯਾਤਰਾ ਕਿੰਨੀ ਕੁ ਦੂਰ ਹੈ? ਤੇ ਉਹ ਅੱਗੋਂ ਰਾਜਾ ਕਹਿੰਦਾ ਕੋਈ ਗਿਣਤੀ ਨਹੀਂ। ਹੁਣ ਪੰਕਤੀਆਂ ਮੈਂ ਬੋਲਣੀਆਂ ਸੀ, ਵੀ ਚਲੋ ਸਮਾਂ ਬਚਾ ਰਿਹਾ। ਸੁਖਮਨੀ ਸਾਹਿਬ ਜੀ ਦੀ ਬਾਣੀ ਆਪ ਜੀ ਪੜ੍ਹਦੇ ਹੋ, ਜੈ ਪੈਂਡੇ ਮਹਾਂ ਅੰਧ ਗੁਬਾਰਾ ਤੇ ਹਰ ਕਾ ਨਾਮ, ਜੈ ਮਾਰਗ ਕੇ ਗਨੇ ਜਾਏ ਨਾ ਕੋਸਾ। ਮਾਰਗ ਕਹਿੰਦੇ ਉਹ ਜਿਹੜਾ ਪ੍ਰਲੋਕ ਦਾ ਉਹਦਾ ਰਾਹ ਹੈ ਨਾ, ਕਹਿੰਦੇ ਉਸ ਰਾਹ ਦੀ ਕਿੰਨੇ ਕੋ ਰਾਹ ਇਹ ਗਿਣਤੀ ਵੀ ਨਹੀਂ ਹੋ ਸਕਦੀ। ਇੱਥੇ ਤੇ ਮੀਲ ਪੱਥਰ ਆ ਜਾਂਦੇ। ਜੈ ਮਾਰਗ ਕੇ ਗਨੇ ਜਾਏ ਨਾ ਕੋਸਾ, ਉਹ ਕਿੰਨੇ ਕੋ ਗਿਣਤੀ ਵੀ ਨਹੀਂ। ਤੈ ਹਰ ਕਾ ਨਾਮ ਹੁਆ ਸੰਗ ਤੋਸ। ਮੂਰਖ ਪੁੱਛਦਾ ਜੀ ਕਿੰਨੀ ਕੁ ਦੂਰ ਜਾ ਰਹੇ ਹੋ? ਕਹਿੰਦਾ ਗਿਣਤੀ ਕੋਈ ਨੀ, ਕਿੰਨੇ ਮੀਲ। ਸੁਣਿਓ ਇਹ ਗੱਲਾਂ ਲੈ ਆਪਣੇ ਤੇ ਹੈ ਗਾਥਾ। ਅੱਗੋਂ ਮੂਰਖ ਪੁੱਛਦਾ ਕਹਿੰਦਾ ਜੀ ਨਾਲ ਕੋਈ ਜਾ ਰਿਹਾ? ਆਪੋ ਸਾਰੇ ਹਰ ਵੇਲੇ ਤੁਹਾਡੇ ਨਾਲ 30-40 ਨੌਕਰ ਨਾਕਰ ਹੁੰਦੇ ਨੇ ਤੇ ਫਿਰ ਉੱਥੇ ਕਿੰਨੇ ਕੁ ਜਾ ਰਹੇ ਨਾਲ? ਰਾਜਾ ਕਹਿੰਦਾ ਯਾਰ ਇਹ ਮੂਰਖ
ਕਹਿੰਦਾ ਜੀ ਨਾਲ ਜਾ ਰਿਹਾ ਕੋਈ ਵੀ ਉੱਥੇ ਵੀ ਤੇ ਇੱਥੇ ਹੁਣ ਤੁਹਾਨੂੰ ਇੰਨੀਆਂ ਸੁੱਖ ਸਹੂਲਤਾਂ ਨਾਲ ਕੋਈ ਜਾ ਰਿਹਾ ਤੁਹਾਡੇ ਅੱਗੋਂ ਰਾਜਾ ਕਹਿੰਦਾ ਨਹੀਂ ਮੈਂ ਇਕੱਲਾ ਹੀ ਜਾ ਰਿਹਾ ਰਾਜਾ ਕਹਿੰਦਾ ਮੈਂ ਇਕੱਲਾ ਹੀ ਜਾ ਰਿਹਾ ਅੱਗੋਂ ਮੂਰਖ ਪੁੱਛਦਾ ਕਹਿੰਦਾ ਜੀ ਜਿਹੜਾ ਸਾਰੀ ਜ਼ਿੰਦਗੀ ਨਕਦੀ ਤੇ ਖਜ਼ਾਨੇ ਤੇ ਹੀਰੇ ਮੋਤੀ ਇਕੱਠੇ ਕੀਤੇ ਥੋੜਾ ਬਹੁਤਾ ਜਾ ਰਹੇ ਹੋ ਨਾਲ ਲੈ ਕੇ ਸਾਰੀ ਜ਼ਿੰਦਗੀ ਗਿਆਨ ਲਈ ਜਾਣਾ ਹੈ ਗਾਥਾ ਪਰ ਸਾਰੀ ਜ਼ਿੰਦਗੀ ਤੁਸੀਂ ਹੀਰੇ ਨਕਦੀ ਜੋ ਕੁਝ ਇਕੱਠਾ ਕੀਤਾ ਮਾੜਾ ਮੋਟਾ ਲਿਜਾ ਰਹੇ ਹੋ ਕਹਿੰਦਾ ਨਹੀਂ ਉਹ ਨਾਲ ਜਾਂਦਾ ਹੀ ਨਹੀਂ ਉਹ ਹੀਰੇ ਨਕਦੀ ਖਜ਼ਾਨਾ ਨਾਲ ਜਾਂਦਾ ਹੀ ਨਹੀਂ ਆ ਛੇਵਾਂ ਕੇ ਸੱਤਵਾਂ ਬਚਨ ਸੁਣੇ ਮੂਰਖ ਕਹਿੰਦਾ ਕਹਿੰਦਾ ਜੀ ਉਹ ਖਾਣ ਪੀਣ ਦਾ ਸਮਾਨ ਨਾਲ ਖੜ ਰਹੇ ਆਖੋ ਸਤਨਾ ਕੁਝ ਖਾਣ ਪੀਣ ਦਾ ਸਮਾਨ ਨਾਲ ਖੜ ਰਹੇ ਹੋ ਕਹਿੰਦੇ ਉਹ ਵੀ ਨਹੀਂ ਜਾਂਦਾ ਉੱਥੇ ਉਹ ਵੀ ਨਹੀਂ ਜਾਂਦਾ ਖਾਣ ਪੀਣ ਦਾ ਸਮਾਨ ਵੀ ਉੱਥੇ ਨਕਦੀ ਤੇ ਜੇਵਰ ਵੀ ਨਹੀਂ ਜਾਂਦਾ ਜਦੋਂ ਬੰਦਾ ਆਉਂਦਾ ਖਾਲੀ ਆਉਂਦਾ ਤੇ ਖਾਲੀ ਜਾਂਦਾ ਅੱਗੋਂ ਮੂਰਖ ਪੁੱਛਦਾ ਜੀ ਫਿਰ ਉੱਥੇ ਨਾਲ ਜਾਂਦਾ ਕੀ ਹੈ ਉੱਥੇ ਨਾਲ ਜਾਂਦਾ ਕੀ ਹੈ ਕਹਿੰਦੇ ਨਾਮ ਨਾਲ ਜਾਂਦਾ ਸਿਮਰਨ ਨਾਲ ਜਾਂਦਾ ਜੈ ਮਾਤ ਪਿਤਾ ਸੁਤਮੀਤ ਨਾ ਭਾਈ ਮਨ ਊਹਾ ਨਾਮ ਤੇਰੇ ਜੈ ਮਹਾਂਭਿਆਨ ਦੂਤ ਜਮਦਲੇ ਤੇ ਕੇਵਲ ਨਾਮ ਸੰਗ ਮੂਰਖ ਕਹਿੰਦਾ ਜੀ ਫਿਰ ਨਾਲ ਕੀ ਜਾਂਦਾ ਕਹਿੰਦਾ ਇੱਕ ਨਾਮ ਜਿਹੜਾ ਨਾ ਉਹ ਨਾਲ ਜਾਂਦਾ ਤੇ ਉਹ ਮੂਰਖ ਕਹਿੰਦਾ ਕਹਿੰਦਾ ਜੀ ਉਹ ਜਿਹੜਾ ਨਾਮ ਹੈ ਕਿੰਨਾ ਕੁ ਜਪਿਆ ਜੇ ਜਿਹੜਾ ਨਾਲ ਜਾਂਦਾ ਤੁਸੀਂ ਕਿੰਨਾ ਕੁ ਰੋਜ਼ ਦਾ ਜਪਿਆ ਕਿੰਨਾ ਕੁ ਹਫ਼ਤੇ ਦਾ ਜਪਿਆ ਕਿੰਨਾ ਕੁ ਮਹੀਨੇ ਦਾ ਜਪਿਆ ਕਿੰਨਾ ਕੁ ਸਾਲ ਦਾ ਜਪਿਆ ਅੱਗੋਂ ਰਾਜਾ ਕਹਿੰਦਾ ਘਰ ਵਾਲੀ ਜ਼ੋਰ ਤੇ ਬਹੁਤ ਲਾਉਂਦੀ ਰਹੀ ਪਰ ਨਾਮ ਮੈਂ ਜਪਿਆ ਹੀ ਨਹੀਂ ਕਹਿੰਦਾ ਜੀ ਮੈਨੂੰ ਕਿਉਂ ਬੁਲਾਇਆ ਜੇ ਕਹਿੰਦੇ ਤੈਨੂੰ ਮੈਂ ਅੱਜ ਤੋਂ ਕੋਈ ਸਾਲ ਪਹਿਲੇ ਸੋਟੀ ਦਿੱਤੀ ਸੀ ਆਪਣੇ ਤੋਂ ਵੱਡਾ ਮੂਰਖ ਲੱਭੇ ਉਹਨੂੰ ਸੋਟੀ ਦੇ ਦੇਈ ਉਹ ਕਹਿੰਦਾ ਜੀ ਇਹ ਫਿਰ ਸੋਟੀ ਤੁਸੀਂ ਉਹੀ ਲੈ ਲਓ ਇਹ ਸੋਟੀ ਫਿਰ ਤੁਸੀਂ ਲੈ ਲਓ ਤੁਸੀਂ ਖੁਦ ਹੀ ਕਹਿ ਰਹੇ ਹੋ ਇੱਕ ਨਾਮ ਨਾਲ ਜਾਂਦਾ ਤੇ ਤੁਸੀਂ ਜਿਹੜੀ ਚੀਜ਼ ਨਾਲ ਜਾਂਦੀ ਕਹਿ ਰਹੇ ਹੋ ਪਰ ਜਪੀ ਨਹੀਂ ਇਹ ਤੁਹਾਡੇ ਤੋਂ ਵੱਡਾ ਮੂਰਖ ਕੌਣ ਹੋਇਆ ਇੱਕ ਮੂਰਖ ਰਾਜੇ ਨੂੰ ਕੀ ਕਹਿੰਦੇ ਸੋਟੀ ਫਿਰ ਤੁਸੀਂ ਉਹੀ ਲੈ ਲਓ ਮੇਰੇ ਖਿਆਲ ਨਾਲ ਤੁਹਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਜਿਹਨੂੰ ਇਹ ਚੀਜ਼ ਦਾ ਪਤਾ ਵੀ ਹੈ ਕਿ ਇੱਕ ਨਾਮ ਨਾਲ ਜਾਂਦਾ ਪਰ ਨਹੀਂ ਜਪਿਆ ਨਹੀਂ ਧਿਆਇਆ ਇਹ ਹਰ ਵਾਰੀ ਆਪਾਂ 10-12 ਮਿੰਟ ਨਾਮ ਦੀ ਮਹਿਮਾ ਤੇ ਗੁਰੂ ਸੇਵਾ ਫਿਰ ਹੁਣ ਤੀਜੀ ਅਵਸਥਾ ਇਹਦੇ ਵਿੱਚ ਇੱਕ ਹੋਰ ਬਚਨ ਹੈ ਨਾਮ ਦੀ ਮਹਿਮਾ ਦਾ ਮਹਾਂਪੁਰਸ਼ਾਂ ਦਾ ਕਹਿੰਦੇ ਸੀ ਫੌਜੀ ਵਰਦੀ ਪਾ ਕੇ ਸਤਿਕਾਰ ਪਾਉਂਦਾ ਫੌਜੀ ਹੋਵੇ ਨਾ ਵਰਦੀ ਪਾਈ ਹੋਵੇ ਤੁਸੀਂ ਸਤਿਕਾਰ ਦਿੰਦੇ ਆ ਹੁਣ ਪੰਜਾਬ 'ਚ ਵੀ ਸਖਤੀ ਹੋ ਗਈ ਹੈ ਦਿੱਲੀ ਵੀ ਹੈ ਚੰਡੀਗੜ੍ਹ ਵੀ ਹੈ ਕਿ ਗੱਡੀ ਚਲਾਉਂਦੇ ਆ ਮੋਬਾਈਲ ਨਹੀਂ ਸੁਣਦੇ ਅਤੇ ਮੈਂ ਕਈ ਵਾਰੀ ਜਾਂਦਾ ਨਾ ਕਈਆਂ ਨਾਲ ਗੱਡੀ 'ਚ ਬੈਠਾ ਹੁੰਦਾ ਮੋਬਾਈਲ ਸੁਣਦੇ ਹੁੰਦੇ ਕੋਈ ਚੌਂਕ ਆ ਜਾਂਦਾ ਨਾ ਸਿਰਫ ਵਰਦੀ ਵਾਲਾ ਨਜ਼ਰ ਆ ਜਾਵੇ ਜਿਹਦੇ ਨਾਲ ਗੱਲ ਕਰ ਰਹੇ ਹੁੰਦੇ ਪੁਲਿਸ ਵਾਲਾ ਨਜ਼ਰ ਆ ਗਿਆ ਦੋ ਮਿੰਟ ਠਹਿਰ ਕੇ ਗੱਲ ਕਰਨਾ ਥੱਲੇ ਰੱਖ ਦੇ ਆਹ ਗੁੱਸਾ ਕਰਨਾ ਵਰਦੀ ਦਾ ਸਤਿਕਾਰ ਹੈ ਭੈ ਡਰ ਮਹਾਂਪੁਰਸ਼ਾਂ ਦਾ ਬਚਨ ਹੈ ਫੌਜੀ ਵਰਦੀ ਪਾ ਕੇ ਸਤਿਕਾਰ ਪਾਉਂਦਾ ਜਿਹੜਾ ਇਸ ਧਰਤੀ ਤੇ ਨਾਮ ਦੀ ਵਰਦੀ ਪਾਏਗਾ ਨਾਮ ਦੀ ਵਰਦੀ ਪਾ ਕੇ ਮਰੇਗਾ ਉਹ ਦਰਗਾਹ 'ਚ ਵੀ ਸਤਿਕਾਰ ਪਾਏਗਾ ਦਰਗਾਹ 'ਚ ਨਿਹਾਲ
ਨਾਲ ਨਾਲ ਤਰਲਾ ਪਾਈਏ ਸੱਚ ਕਹਿੰਦਾ ਜੇ ਮੇਰੀ ਵੀ ਅਰਦਾਸ ਕਈ ਵਾਰੀ ਰੁਝੇਵੇਂ ਨਹੀਂ ਮੁੱਕਦੇ ਨਹੀਂ ਮੁੱਕਦੇ ਸਤਿਗੁਰੂ ਕਿਰਪਾ ਕਰਨੀ ਤੇਰੇ ਕਾਰਜ ਵੀ ਚੱਲਦੇ ਰਹਿਣ ਤੇਰੇ ਚੌਂਕੜੇ ਵੀ ਵੱਜਦੇ ਤੇਰੇ ਕਾਰਜ ਵੀ ਚੱਲਦੇ ਰਹਿਣ ਇਹ ਅਭਿਆਸ ਵੀ ਚੱਲਦੇ ਰਹਿਣ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਗੋਬਿੰਦ ਸਿੰਘ ਬੈਠੇ ਹੈ ਮੇਰੀ ਵੀ ਆਪਣੀ ਵੀ ਅਰਦਾਸ ਕਰਿਓ ਜੀ ਭਗਤਨ ਕਾ ਰਾਖਾ ਉਸਤਤ ਕਰ ਕਰ ਜੀਵਾ ਨਾਨਕ ਨਾਮ ਮਹਾਰਸ ਮਿੱਠਾ ਬੋਲੋ ਨਾਨਕ ਨਾਮ ਮਹਾਰਸ ਮਿੱਠਾ ਨਾਨਕ ਨਾਮ ਮਹਾਰਸ ਮਿੱਠਾ ਬੋਲੋ ਮਹਾਰਸ ਮਿੱਠਾ ਅੰਨ ਬਿਨ ਮਨ ਤਨ ਪੀਵਾ ਅੰਨ ਬਿਨ ਸੱਚਖੰਡ ਲਵਣ ਨਾਮ ਦੀ ਪਹਿਲੀ ਅਵਸਥਾ ਬੈਖਰੀ ਜਾਪ ਆਵਾਜ਼ ਵੀ ਆਏਗੀ ਬੁੱਲ ਵੀ ਹਿੱਲਣੇ ਰਸਨਾ ਵੀ ਹਿੱਲਣੀ ਬੈਖਰੀ ਦਾ ਅਰਥ ਬਿਖਰ ਜਾਣਾ ਇਹ ਜਾਪ ਬਿਖਰ ਜਾਂਦਾ ਆਵਾਜ਼ ਬਾਹਰ ਜਿਹੜਾ ਇੱਥੇ ਹੋਵੇ ਇਹੋ ਕਰੋ ਰੱਬ ਦਾ ਵੀ ਕੰਪਿਊਟਰ ਸਿਸਟਮ ਆਪੇ ਅੱਗੇ ਲਈ ਜਾਂਦੇ ਆਪੇ ਤੋਰੀ ਜਾਂਦੇ ਉਹਦਾ ਸੋਫਟਵੇਅਰ ਸਭ ਤੋਂ ਤਕੜਾ ਹੈ ਆਪੋ ਸਤਨਾਮ ਰੱਬ ਦਾ ਕੰਪਿਊਟਰ ਸਭ ਤੋਂ ਤਕੜਾ ਅਸੀਂ ਸ਼ਿਮਲੇ ਗਏ ਕੀਰਤਨ ਕਰਨ ਮੀਂਹ ਸ਼ੁਰੂ ਹੋ ਗਿਆ ਸ਼ਿਮਲੇ ਸਾਰੇ ਬੜੇ ਖੁਸ਼ ਉੱਥੇ ਜਿਹੜੇ ਜਾਂਦੇ ਅਸੀਂ ਕੀਰਤਨ ਕਰਨਾ ਹੋਰ ਕੋਈ ਉਹ ਨਹੀਂ ਪਿਕਨਿਕ ਨਹੀਂ ਤੇ ਉਹ ਮੀਂਹ ਵੇਖ ਕੇ ਨਾ ਮੈਂ ਕਿਹਾ ਬੰਦੇ ਨੇ ਏਸੀ ਬਣਾਏ ਬਣਾਏ ਉਹਦੇ ਦਿਮਾਗ ਤੋਂ ਹੀ ਹੈ ਉਹਨੇ ਦਿਮਾਗ ਦਿੱਤਾ ਤਾਂ ਬਣਾਇਆ ਬੰਦੇ ਨੇ ਏਸੀ ਬਣਾਏ ਹੈ ਮੈਂ ਕਿਹਾ ਉਹ ਏਸੀ ਇੱਕ ਅੱਧਾ ਕਮਰਾ ਠੰਡਾ ਕਰਦੇ ਹੈ ਜਦੋਂ ਰੱਬ ਦਾ ਏਸੀ ਚੱਲ ਪਏ ਹਵਾ ਠੰਡੀ ਵਗ ਪਏ ਬਾਰਿਸ਼ ਛਾ ਜੇ ਕਈ ਮੀਲਾਂ ਨੂੰ ਠੰਡਾ ਕਰਦੇ ਮੈਂ ਕਿਹਾ ਰੱਬ ਦਾ ਏਸੀ ਸਭ ਤੋਂ ਤਕੜਾ ਰੱਬ ਦਾ ਸੋਫਟਵੇਅਰ ਸਭ ਤੋਂ ਸੋਫਟਵੇਅਰ ਅਗਲੀ ਵਾਰੀ ਜ਼ਿਕਰ ਕਰਾਂਗੇ ਇਹ ਉਹਦਾ ਵੀ ਕੰਪਿਊਟਰ ਸਿਸਟਮ ਹੈ ਜੇ ਤੁਸੀਂ ਬੈਖਰੀ ਜਾਪ ਤੇ ਉਹ ਲੱਗੇ ਰਹੋ ਇੱਕ ਦਿਨ ਆਏਗਾ ਜਾਪ ਕੰਠ ਆਵਾਜ਼ ਨਹੀਂ ਆਏਗੀ ਜਿਹੜੇ ਬੁੱਲ ਹਿੱਲਣਗੇ ਰਸਨਾ ਕੁਝ ਕੁਝ ਹਿੱਲੇਗੀ ਇਹ ਮੱਧਮਾ ਪਰਲੋਂਗ ਜਾਪ ਇਹਨੂੰ ਕੰਠ ਦਾ ਜਾਪ ਕਹਿੰਦੇ ਦੂਜੀ ਅਵਸਥਾ ਹੁਣ ਅੱਜ ਤੀਜੀ ਅਵਸਥਾ ਦੀ ਵਾਰੀ ਹੈ ਸਿਮਰਨ ਦੀ ਤੀਜੀ ਅਵਸਥਾ ਇਹਨੂੰ ਬਹੁਤ ਸਾਰੇ ਰਾਈਟਰਾਂ ਨੇ ਪਸੰਤੀ ਕਿਹਾ ਪੱਪਾ ਸੱਸਾ ਤੱਪਾ ਪਸੰਤੀ ਉਹ ਇਹਦਾ ਨਾਂ ਹੈ ਸਿਮਰਨ ਦੀ ਤੀਜੀ ਅਵਸਥਾ ਆ ਕੰਠ ਤੋਂ ਜਾਪ
ਤੁਹਾਡੀ ਸੁਰਤੀ ਚ ਚਲਾ ਜਾਏਗਾ। ਆਖੋ ਸਤਨਾਮ ਸੁਰਤੀ ਚ। ਅੱਠ ਦਸ ਕਿਤਾਬਾਂ ਮੈਂ ਗੁਰੂ ਨੇ ਪੜ੍ਹਾਈਆਂ, ਸੁਰਤੀ ਬਾਰੇ ਮੈਂ ਸਿਰਫ ਅੱਧਾ ਮਿੰਟ। ਹੁਣ ਸੁਰਤੀ ਹੈ ਕੀ ਏ? ਕਿਸੇ ਨੇ ਸੁਰਤੀ ਮਨ ਨੂੰ ਕਿਹਾ, ਰਾਈਟਰ ਨੇ ਕਿਸੇ ਰਾਈਟਰ ਨੇ ਸੁਰਤੀ ਚਿੱਤ ਨੂੰ ਕਿਹਾ, ਕਿਸੇ ਰਾਈਟਰ ਨੇ ਸੁਰਤੀ ਹਿਰਦੇ ਨੂੰ ਕਿਹਾ, ਕਿਸੇ ਰਾਈਟਰ ਨੇ ਸੁਰਤੀ ਦੋ ਅੱਖਾਂ ਵਿੱਚ ਆ ਜਿਹੜੀ ਜਗ੍ਹਾ ਹੈ ਨਾ, ਇਹਨੂੰ ਕਿਹਾ। ਆਖੋ ਸਤਨਾਮ, ਆ ਸੁਰਤ ਹੈ। ਤੇ ਬਹੁਤੇ ਰਾਈਟਰਾਂ ਨੇ ਇਹਨੂੰ ਸੁਰਤੀ ਕਿਹਾ ਕਿ ਆ ਦੋ ਅੱਖਾਂ ਦੇ ਵਿੱਚ ਜਿਹੜੀ ਸੁਰਤ ਹੈ ਉਹਨੂੰ ਵੀ ਜਾਪ ਕੰਠ ਤੋਂ ਤੀਜੀ ਅਵਸਥਾ ਸੁਰਤੀ 'ਚ ਚਲਾ ਜਾਂਦਾ। ਇਹ ਜਾਪ ਮਹਾਂਪੁਰਸ਼ਾਂ ਦੇ ਬਚਨ ਸੁਰਤੀ ਦੇ ਜਾਪ ਬਾਰੇ। ਸਰਦਾਰਾ ਸਿੰਘ ਹੋਏ ਨੇ ਗੁਰੂ ਕੇ ਪਿਆਰੇ, ਇਹਨਾਂ ਦੀ ਕਿਤਾਬ ਦਾ ਨਾਂ ਹੈ ਨਾਮ ਸਾਧਨਾ। ਇਹ ਸਿਮਰਨ ਦੀ ਤੀਜੀ ਅਵਸਥਾ ਨੂੰ ਇਹਨਾਂ ਨੇ ਕੀ ਲਿਖਿਆ? ਕਹਿੰਦੇ ਸਮਾਂ ਪਾ ਕੇ ਕੰਠ ਜਿਹੜਾ ਨਾਮ ਨੂੰ ਸੁਰਤ ਵੱਲ ਤੋਰ ਦਿੰਦਾ। ਆਖੋ ਸਤਨਾਮ, ਲੱਗੇ ਰਹੋ। ਸਮਾਂ ਪਾ ਕੇ ਕੰਠ ਜਿਹੜਾ ਜਾਪ ਨੂੰ ਸੁਰਤ ਵੱਲ ਤੋਰ ਦਿੰਦਾ। ਦੂਜਾ ਬਚਨ ਇਹਨਾਂ ਦਾ ਹੀ, ਉਹ ਦੂਜਾ ਬਚਨ ਕੀ ਹੈ? ਬੜੇ ਧਿਆਨ ਨਾਲ ਸੁਣਿਓ, ਕਿਉਂਕਿ ਇਹ ਜਿਹੜੀ ਸਿਮਰਨ ਦੀ ਜਿਹੜੀ ਗੱਲ ਹੈ ਇਹ ਬੜੀ ਟਿਕਾਓ ਮੰਗਦੀ, ਬਹੁਤ ਟਿਕਾਓ ਮੰਗਦੀ। ਇਹ ਸਿਮਰਨ ਦੀ ਤੀਜੀ ਅਵਸਥਾ ਜਾਪ ਸੁਰਤੀ 'ਚ ਚਲਾ ਜਾਂਦਾ, ਇਹਦੇ ਬਾਰੇ ਇਹਨਾਂ ਨੇ ਕਿਹਾ ਸਰਦਾਰਾ ਸਿੰਘ ਨਾਮ ਸਾਧਨਾ ਕਿਤਾਬ ਵਿੱਚ। ਕਹਿੰਦੇ ਸੁਰਤ ਵਿੱਚ ਸ਼ਬਦ ਵਸਾਉਣ ਦੇ ਨਾਲ ਮਾਲਕ ਦੇ ਦਰ ਦੇ ਨੇੜੇ ਪਹੁੰਚ ਜਾਈਏ। ਆਖੋ ਸਤਨਾਮ। ਰਘਵੀਰ ਸਿੰਘ ਬੀਰ, ਉਹਨਾਂ ਦੀ ਕਿਤਾਬ ਦਾ ਨਾਂ ਹੈ ਸਿਮਰਨ ਮਹਿਮਾ। ਉਹਨਾਂ ਨੇ ਵੀ ਬੜਾ ਪਿਆਰਾ ਬਚਨ ਕਿਹਾ ਇਹ ਤੀਜੀ ਅਵਸਥਾ ਦਾ, ਸਿਮਰਨ ਦੀ ਤੀਜੀ ਅਵਸਥਾ ਸੁਰਤੀ 'ਚ ਜਾਪ ਬਾਰੇ। ਉਹ ਲਿਖਦੇ ਕਹਿੰਦੇ ਸੁਰਤ ਫੁਰਨਿਆਂ 'ਚ ਨਾ ਰੁੱਝੀ ਰਹੇ, ਸੁਰਤ ਫੁਰਨਿਆਂ 'ਚ ਨਾ ਰੁੱਝੀ ਰਹੇ, ਸੁਰਤ ਨਾਮ ਵਿੱਚ ਲਿਵ ਲੀਨ ਰਹੇ ਤੇ ਮਹਾਂ ਆਨੰਦ ਦੀ ਪ੍ਰਾਪਤੀ ਹੁੰਦੀ। ਆਖੋ ਸਤਨਾਮ, ਫਿਰ ਮਹਾਂ ਆਨੰਦ ਦੀ ਪ੍ਰਾਪਤੀ ਹੁੰਦੀ। ਇਹਨਾਂ ਦਾ ਹੀ ਬਚਨ ਹੈ। ਕਹਿੰਦੇ ਗੁਰਸਿੱਖ ਦੀ ਸੁਰਤ, ਗੁਰਸਿੱਖ ਦੀ ਸੁਰਤ ਨਾਮ ਜਾਪ ਦੇ ਪਰਾਂ ਤੇ ਬਹਿ ਕੇ, ਨਾਮ ਜਾਪ ਦੇ ਪਰਾਂ ਤੇ ਬਹਿ ਕੇ ਉਹ ਮਹਾਂ ਸ਼ਕਤੀ ਦੀ ਹਜ਼ੂਰੀ ਵਿੱਚ ਪਹੁੰਚ ਜਾਂਦੇ। ਆਖੋ ਸਤਨਾਮ, ਇਹਨਾਂ ਦਾ ਹੀ ਬਚਨ ਹੈ। ਕਹਿੰਦੇ ਜਾਪ ਨੂੰ ਰਸਨਾ ਤੋਂ ਸੁਰਤੀ ਵੱਲ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਏ। ਬੜੇ ਧਿਆਨ ਨਾਲ ਸੁਣਿਓ ਜੀ, ਪੰਜਵਾਂ ਬਚਨ ਹੈ। ਜਾਪ ਨੂੰ ਰਸਨਾ ਤੋਂ ਸੁਰਤੀ ਵੱਲ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਏ, ਪਰ ਇਹ ਵੀ ਅੰਤਮ ਅਵਸਥਾ ਨਹੀਂ ਹੈ। ਉਹ ਲਿਖਦੇ ਕੋਈ ਟ੍ਰੇਨ 'ਚ ਬੈਠੇ ਜਾਣਾ ਦਿੱਲੀ ਏ, ਜਲੰਧਰ ਟ੍ਰੇਨ ਖਲੋਵੇ ਸਮਝੇ ਦਿੱਲੀ ਆ ਗਈ ਹੈ, ਨਹੀਂ ਦਿੱਲੀ ਅਜੇ ਦੂਰ ਹੈ। ਆਖੋ ਸਤਨਾਮ, ਰਸਨਾ ਤੋਂ ਨਾਮ ਨੂੰ ਸੁਰਤੀ ਵੱਲ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਪਰ ਇਹ ਵੀ ਅੰਤਮ ਅਵਸਥਾ ਨਹੀਂ। ਇਹ ਹੁਣ ਅਗਲੇ ਦੀਵਾਨਾਂ 'ਚ ਆਈ ਜਾਣਗੀਆਂ ਅਗਲੀਆਂ ਅਵਸਥਾ। ਛੇਵਾਂ ਬਚਨ ਬੜੇ ਧਿਆਨ ਨਾਲ ਸੁਣਿਆ, ਇਹ ਵੀ ਇਹਨਾਂ ਦਾ ਹੀ ਹੈ, ਰਘਵੀਰ ਸਿੰਘ ਦੀ। ਇਹ ਤੁਹਾਡੇ ਲਾਭ ਵਾਸਤੇ ਛੇਵਾਂ ਬਚਨ ਉਹਨਾਂ ਨੇ ਲਿਖਿਆ, ਗੁਰਬਾਣੀ ਦੇ ਨੇਮੀ, ਆ ਜਿਹੜੇ ਜਪਜੀ ਸਾਹਿਬ ਪੜ੍ਹਦੇ ਹੋ, ਸੁਮਨੀ ਸਾਹਿਬ ਪੜ੍ਹਦੇ ਹੋ, ਗੁਰਬਾਣੀ ਦੇ ਨੇਮੀ ਵੀ ਕਦੀ ਕਦੀ ਇਸ ਅਵਸਥਾ ਦਾ, ਗੁਰਬਾਣੀ ਦੇ ਨੇਮੀ ਵੀ ਕਦੀ ਕਦੀ
इस अवस्था नाल गुरबाणी का आनंद लेंदे ने। ये तुहानू पता होगा कई तुहाडे जो रसना राही बाणी नहीं पढ़ते सुरती नाल पढ़ते। गुरबाणी दे नेमी भी कदी कदी इस अवस्था का गुरबाणी का जेड़ा आनंद इस अवस्था नाल लेंदे ने गुरबाणी दे नेमी रसना तो बिना सुरती नालों बाणी पढ़ते। सतवां वचन एक किताब का नाम है भजन बंदगी का प्रताप। लेखक ने सोडी हरभजन सिंह आ मैनू बड़ा प्यारा भजन लगा। भजन बंदगी का प्रताप ना है किताब का सोडी हरभजन सिंह लिखी है। तो उन्होंने एक गल कही सुनियो कहिंदे संत अत्र सिंह जी मस्तू आने वाले महापुरश उन्हां लफ़ज़ लिखे है कहिंदे जिहदे ते ज्यादा रीझ जाण आको सतनाम उहनूं की दिंदे सी। यार भजन सिंह सोढी भजन बंदगी प्रताप दे लिखारी उन्होंने एक पैरा लिखा है संत अत्र सिंह मस्तू आने वाले महापुरश जिहदे ते ज्यादा रीझ पैण उन्हूं की देंदे सी उन्हूं की देंदे सी। महाराज सेवा लैण एक करी फिर नाल नाल खाता खुल जी महाराज साडी वारी कदों आ। देवो हर नाम देवो हर नाम हम पीखत अंदरों कहे आज भिखारी तेरे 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 गुरु गोबिंद सिंह जी तू निज पत है दाता हो दयाल नाम दियो मंगत जन को सदारा भजन बंदगी का प्रताप सोढी और भजन सिंह जी की किताब लिखी है ना है भजन बंदगी का प्रताप। संत अत्र सिंह जी मस्तू आने वाले महापुरश जिदे ते ज्यादा रीझ पैण की देंदे सी सुनियो ऐसे दा सादा भजन कहिंदे जिदे ते ज्यादा रीझ पैण ना एक वड्डा कागज मंगांदे सी कागज ने लिखा लाल ते नीली पेंसिल एक वड्डा कागज मंगांदे सी संत अत्र सिंह जी ते लाल ते नीली पेंसिल नाल ना उस कागज ते वड्डा सारा वाहेगुरु लिखदे सी संत अत्र सिंह।
ਜਿਹਦੇ ਤੇ ਰੀਜ ਪੈਣ, ਇੱਕ ਕਾਗਜ਼ ਮੰਗਾਉਣਾ ਉਹਦੇ ਤੇ ਲਾਲ ਨੀਲੀ ਪੈਨਸਲ ਨਾਲ ਵਾਹਿਗੁਰੂ ਸ਼ਬਦ ਲਿਖ ਕੇ ਜਿਹਦੇ ਤੇ ਰਿਆਦਾ ਰੀਝਣਾ, ਉਹ ਕਾਗਜ਼ ਲਿਖਿਆ ਹੋਇਆ ਵਾਹਿਗੁਰੂ ਸ਼ਬਦ ਵੱਡੇ ਅੱਖਰਾਂ 'ਚ ਲਾਲ ਨੀਲੇ ਰੰਗ ਉਹਨੂੰ ਦੇ ਦੇਣਾ। ਦੇ ਕੇ ਕੀ ਕਹਿਣਾ? ਕਹਿੰਦੇ ਇਹ ਘਰ ਲਾ ਕੇ ਨਾ ਕੰਧ ਨਾਲ, ਸੁਰਤੀ ਇੱਥੇ ਟਿਕਾਓ। ਹੁਣ ਬਚਨ ਅਗਲਾ ਸੁਣਨ ਨਾਲ, ਸੁਰਤੀ ਟਿਕਾਓ। ਉਹ ਅੱਗੋਂ ਕਈ ਪ੍ਰਸ਼ਨ ਕਰ ਦਿੰਦੇ ਜੀ, ਫਿਰ ਇਹ ਕਿਉਂ? ਇਹ ਸੁਣਨ ਨਾਲ ਬਚਨ। ਸੰਤ ਅਤਰ ਸਿੰਘ ਜੀ ਨੇ ਬਚਨ ਅੱਗੋਂ ਜਵਾਬ ਕੀ ਦੇਣਾ? ਕਹਿੰਦੇ ਦੋ ਮਨ ਨੇ, ਇਹ ਮੈਂ ਪਹਿਲੀ ਵਾਰੀ ਪੜ੍ਹਿਆ, ਮਹਾਂਪੁਰਸ਼ਾਂ ਦੀ ਜਿਹੜੀ ਗੱਲ ਵਿੱਚ ਕੋਈ ਰਮਝ ਹੁੰਦੀ। ਕਹਿੰਦੇ ਦੋ ਮਨ ਨੇ, ਕਹਿੰਦੇ ਕਈ ਵਾਰੀ ਹੁੰਦਾ ਇੱਕ ਮਨ ਪਾਠ ਕਰ ਰਿਹਾ ਹੁੰਦਾ, ਦੂਜਾ ਮਨ ਗੰਦ ਖਾ ਰਿਹਾ ਹੁੰਦਾ। ਸੁਣਨ ਨਾਲ ਬਸ, ਕਹਿੰਦੇ ਦੋ ਮਨ ਨੇ। ਕਈ ਵਾਰੀ ਹੁੰਦਾ ਵੈਸੇ ਤੁਹਾਡੇ ਨਾਲ, ਇੱਕ ਮਨ ਸਾਡਾ ਪਾਠ ਕਰ, ਦੂਜਾ ਫਿਰ ਕਿੱਥੇ ਕਿੱਥੇ ਘੁੰਮ ਕੇ ਆਉਂਦਾ, ਕਦੀ ਕਿਤੇ ਚੱਲ ਜਾਂਦਾ, ਕਦੀ ਈਰਖਾ ਚੱਲ ਜਾਂਦਾ, ਕਦੀ ਵੈਸ ਚੱਲ ਜਾਂਦਾ, ਕਦੀ ਖਿਆਲ ਜਿਹੜੇ ਉਹ ਕਈਆਂ ਨਾਲ ਲੜਾਈਆਂ 'ਚ, ਕਦੇ ਹੋਰ ਨਿੰਦਿਆ 'ਚ, ਫਲਾਣਾ ਮਿਲੇਗਾ ਉਹਦੇ ਨਾਲ ਕਰਨਾ। ਸੰਤ ਅਤਰ ਸਿੰਘ ਜੀ ਸਿੱਖਿਆ ਦੇਣੀ, ਕਹਿੰਦੇ ਦੋ ਮਨ ਨੇ। ਕਈ ਵਾਰੀ ਪਾਠ ਕਰ ਰਹੇ ਹੁੰਦੇ ਹਾਂ ਤੇ ਇੱਕ ਮਨ ਪਾਠ ਕਰ ਰਿਹਾ, ਦੂਜਾ ਗੰਦ ਖਾ ਰਿਹਾ। ਕਹਿੰਦੇ ਦੋਵਾਂ ਮਨਾਂ ਤੇ ਕਿਵੇਂ ਕਾਬੂ ਪਾਇਆ ਜਾਏ? ਦੋਵਾਂ ਮਨਾਂ ਤੇ ਕਾਬੂ ਪਾਉਣ ਲਈ ਆ ਤੈਨੂੰ ਲਿਖ ਕੇ ਦਿੱਤਾ, ਹੁਣ ਸੁਣਿਓ ਅਗਲੀ ਗੱਲ। ਕਹਿੰਦੇ ਇੱਕ ਮਨ, ਅੱਜ ਤੀਜੀ ਅਵਸਥਾ, ਜਾਪ ਸੁਰਤੀ ਚਲਾ ਗਿਆ ਆ ਸੁਰਤੀ। ਸੰਤ ਅਤਰ ਸਿੰਘ ਕਹਿੰਦੇ ਇੱਕ ਮਨ ਸੁਰਤੀ ਦੁਆਰਾ ਸ਼ਬਦ ਉਚਾਰੇ, ਇੱਕ ਮਨ ਸੁਰਤੀ ਦੁਆਰਾ ਸ਼ਬਦ ਉਚਾਰੇ ਤੇ ਦੂਜਾ ਮਨ ਸੁਰਤੀ ਨਾਲ ਲਿਖੇ ਵੱਲ ਲਾ ਦਿਓ, ਦੋਵੇਂ ਮਨ ਕਾਬੂ ਆ ਜਾਣ। ਕੁਝ ਮਿਲੇ ਤੇ ਲਿਓ। ਕਹਿੰਦੇ ਦੋ ਮਨ ਨੇ, ਕਈ ਵਾਰੀ ਇੱਕ ਮਨ ਪਾਠ ਕਰ ਰਿਹਾ ਹੁੰਦਾ, ਇੱਕ ਮਨ ਗੰਦ ਖਾ ਰਿਹਾ ਹੁੰਦਾ। ਔਰ ਸੁਣਿਓ ਲੱਭੇ, ਕਹਿੰਦੇ ਸੁਰਤੀ ਨਾਲ ਇੱਕ ਮਨ ਨੂੰ ਸ਼ਬਦ ਦੇ ਉਚਾਰਨ ਵੱਲ ਲਾ ਦੇ, ਦੂਜੇ ਮਨ ਨੂੰ ਅੱਖਾਂ ਨਾਲ ਉਹ ਵਾਹਿਗੁਰੂ ਵਾਹਿਗੁਰੂ ਲਫ਼ਜ਼ ਵੇਖੀ ਜਾ। ਦੂਜੇ ਮਨ ਨੂੰ ਉਹਦੇ ਵੇਖਣ ਵੱਲ ਲਾ ਦੇ, ਇੱਕ ਮਨ ਨੂੰ ਸੁਰਤੀ ਦੁਆਰਾ ਉਚਾਰਨ ਤੇ ਲਾ ਦੇ, ਦੂਜੇ ਮਨ ਨੂੰ ਲਿਖੇ ਹੋਏ ਵਾਹਿਗੁਰੂ ਸ਼ਬਦ ਉਧਰ ਲਾ ਦੇ ਵੇਖਣ ਤੇ। ਅਗਲਾ ਵਚਨ ਸੁਣਿਓ, ਇੱਕ ਮਨ ਸੁਰਤੀ ਨਾਲ ਉਚਾਰਨ ਵੱਲ ਲਾ ਦੇ, ਦੂਜਾ ਮਨ ਉਹਦੇ ਵੇਖਣ ਵੱਲ ਲਾ ਦੇ। ਕਹਿੰਦੇ ਮਹੀਨਿਆਂ ਦਾ ਸਫ਼ਰ ਘੰਟਿਆਂ 'ਚ ਤੈਅ ਹੋ ਜਾਏ। ਹਾਏ ਹਾਏ, ਆਖੋ ਸਤਨਾਮ। ਉਹ ਤੁਸੀਂ ਕੀ ਗੱਲ ਸੁਣਿਓ, ਬਾਬਾ ਆਨੰਦ ਸਿੰਘ ਜੀ ਦੀ ਵੀ ਪ੍ਰੇਰਨਾ ਰਲਦੀ ਮਿਲਦੀ। ਮਹਾਂਪੁਰਸ਼ਾਂ ਨੇ ਵਾਹਿਗੁਰੂ ਸ਼ਬਦ ਲਿਖ ਕੇ ਦੇਣੇ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਬਾਬਾ ਆਨੰਦ ਸਿੰਘ ਜੀ ਮਹਾਂਪੁਰਸ਼ਾਂ ਦੀ ਪ੍ਰੇਰਨਾ ਹੁੰਦੀ ਸੀ। ਕਹਿੰਦੇ ਜਿਹੜੇ ਦੋ ਮਨ ਨੇ, ਇੱਕ ਮਨ ਸੁਰਤੀ ਨਾਲ ਵਾਹਿਗੁਰੂ ਸ਼ਬਦ ਜਪਣ ਵੱਲ ਲਾ ਦੇ, ਤੇ ਜਿਹੜਾ ਦੂਜਾ ਮਨ ਹੈ ਗੁਰੂ ਨਾਨਕ ਦੇ ਚਰਨਾਂ ਦੇ ਧਿਆਨ ਵੱਲ ਲਾ ਦੇ। ਆਖੋ ਸਾਹਿਬ, ਇਹ ਹੈ ਕੋਈ ਉੱਠੇ ਨਾ, ਇਹ ਹੈ ਕਿਉਂਕਿ ਬਾਬਾ ਜੀ ਗੁਰੂ ਨਾਨਕ ਦਾ ਧਿਆਨ ਦੱਸਿਆ। ਗੱਲ ਉਹੀ ਹੈ, ਨਿਰਗੁਣ ਵੀ ਉਹੀ ਹੈ, ਸਰਗੁਣ ਵੀ ਉਹੀ ਹੈ।
ਜੋ ਚਰਨਾਂ 'ਚ ਪਦਮ ਹੈ ਬਾਬਾ ਜੀ ਕਹਿੰਦੇ ਉੱਥੇ ਇੱਕ ਮਨ ਉਹ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਕਰੇਗਾ, ਦੂਜਾ ਮਨ ਵਾਹਿਗੁਰੂ ਸ਼ਬਦ ਦੀ ਹੈ ਮਾਰਗ ਉਹੀ ਹੈ ਇਹ ਹੈ ਪੜੇ ਵਜਨ ਗੁਰ ਕੀ ਮੂਰਤ ਮਨ ਮੈਂ ਧਿਆਨ ਗੁਰ ਕੀ ਮੂਰਤ ਮਨ ਮੈਂ ਧਿਆਨ ਗੁਰ ਕਾ ਸ਼ਬਦ ਮੰਤਰ ਮਨ ਮਾਰ ਪਹਿਲੀ ਪੰਕਤੀ ਚ ਵੀ ਮਨ ਲਫਜ ਆਇਆ, ਦੂਜੀ ਚ ਵੀ ਮਨ, ਗੁਰ ਕੀ ਮੂਰਤ ਮਨ ਮੈਂ, ਵਾਕੇ ਦੋ ਮਨ ਹੋਏ, ਗੁਰ ਕਾ ਸ਼ਬਦ ਮੰਤਰ ਉਹਦੇ ਚ ਹੀ ਮਨ ਆਇਆ, ਇਹਦੇ ਚ ਮਨ ਆਇਆ, ਇੱਕ ਮਨ ਸ਼ਬਦ ਵੱਲ ਲਾਵੇ, ਦੂਜਾ ਜਿਹੜਾ ਗੰਦਗੀ ਖਾਣ ਬਾਹਰ ਚਲਾ ਜਾਂਦਾ ਨਹੀਂ ਜਾਏਗਾ, ਦੂਜਾ ਗੁਰੂ ਦੇ ਧਿਆਨ ਵਿੱਚ ਲਾ ਦੇ, ਇਹਦਾ ਆਪਣਾ ਹੀ ਨਾਮ ਹੈ, ਆਪਣਾ ਹੀ। ਤੁਹਾਡੀ ਸੰਗਤ ਦਾ ਇੱਕ ਬੱਚਾ ਸੀ, ਤੁਹਾਨੂੰ ਪਤਾ ਹੈ, ਕਵਲਜੀਤ ਸਿੰਘ ਪ੍ਰੈਡੀ, ਉਹਦਾ ਐਕਸੀਡੈਂਟ ਹੋਇਆ ਸੀ ਅਤੇ ਆਹ ਥੱਲਵਾਂ ਹਿੱਸਾ ਸਾਰਾ ਚੱਲਣਾ ਬੰਦ ਹੋ ਗਿਆ ਸੀ, ਬਾਹਾਂ ਵੀ ਨਹੀਂ, ਲੱਤਾਂ ਵੀ ਨਹੀਂ, ਕੁਝ ਸਾਲ ਬੈੱਡ 'ਤੇ ਕੱਟੇ। ਮੈਂ ਇੱਕ ਦਿਨ ਪਤਾ ਲੈਣ ਗਿਆ ਅਤੇ ਉਹਨੇ 108 ਵਾਰੀ ਨਾ ਕੰਪਿਊਟਰ 'ਚੋਂ ਕਾਗਜ਼ ਕਢਾਇਆ ਨਾ, ਵਾਹਿਗੁਰੂ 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 ਵੱਡੇ ਵੱਡੇ ਲਫ਼ਜ਼ਾਂ ਸਾਹਮਣੇ ਕੰਧ 'ਤੇ ਲਾਇਆ ਸੀ, ਆਪ ਬੈੱਡ 'ਤੇ ਅਤੇ ਸਾਹਮਣੇ ਕੰਧ 'ਤੇ। ਮੈਂ ਕਿਹਾ ਆਹ ਕਿਉਂ ਲਾਇਆ? ਕਹਿੰਦਾ ਹੱਥ ਚੱਲਦੇ ਨਹੀਂ, ਲੱਤਾਂ ਚੱਲਦੀਆਂ ਨਹੀਂ, ਥੱਲਵਾਂ ਹਿੱਸਾ ਚੱਲਦਾ ਨਹੀਂ, ਨਾ ਮੈਂ ਮਾਲਾ ਫੇਰ ਸਕਦਾ, ਨਾ ਕਾਊਂਟਰ ਫੇਰ ਸਕਦਾ। ਕਹਿੰਦਾ ਇਹ ਸਾਹਮਣੇ 108 ਵਾਰੀ ਵਾਹਿਗੁਰੂ ਲਿਖਿਆ, ਮੈਂ ਸੁਰਤੀ ਨਾਲ ਉਹਨੂੰ ਕਾਗਜ਼ ਨੂੰ ਹੀ ਮਾਲਾ ਬਣਾ ਲਿਆ, ਉਹਨੂੰ ਹੀ ਕਾਊਂਟਰ ਬਣਾ ਲਿਆ। ਆਖੋ ਸਾਧਨ ਗਿਆ ਮੈਂ ਉਹਦਾ ਪਤਾ ਲੈਣ, ਅਤੇ ਮੈਂ ਵੀ ਜਦੋਂ ਇੰਜ ਬਹਿ ਕੇ ਯਤਨ ਕੀਤਾ ਅਤੇ ਵੇਖਿਆ ਵੀ ਵਾਕੇ ਸੁਰਤੀ ਬਾਹਰ ਜਾਂਦੀ ਨਹੀਂ, ਅੱਖਾਂ ਦਰਸ਼ਨ ਕਰਦੀਆਂ ਵਾਹਿਗੁਰੂ ਸ਼ਬਦ ਦੇ, ਅਤੇ ਸੁਰਤ ਉਹਨੂੰ ਵਾਹਿਗੁਰੂ ਸ਼ਬਦ ਨੂੰ ਪੜ੍ਹੀ ਜਾਂਦੀ ਹੈ, ਦੋਵੇਂ ਮਨ ਹਜ਼ੂਰੀ 'ਚ ਆ ਜਾਂਦੇ ਨੇ, ਬਾਹਰ ਜਾਂਦੇ ਨਹੀਂ। ਆਖੋ ਸਾਧਨ ਬਾਹਰ ਜਾਂਦੇ, ਇੱਕ ਟਰਾਈ ਕੀਤੀ, ਇੱਕ ਉਹਨੂੰ ਵਧਾਈ ਦਿੱਤੀ। ਮੈਂ ਕਿਹਾ ਇਹੋ ਜਿਹੇ ਗੁਰਸਿੱਖਾਂ ਨੂੰ ਵਧਾਈਆਂ, ਸਰੀਰ ਦਾ ਹਿੱਸਾ ਥਲਵਾਂ ਬਾਹਾਂ ਲੱਤਾਂ ਰਹਿ ਵੀ ਗਈਆਂ, ਪਰ ਤਾਂ ਵੀ ਵਾਹਿਗੁਰੂ ਸ਼ਬਦ ਨਾਲ ਪ੍ਰੇਮ ਨਹੀਂ ਛੱਡਿਆ, ਉਹਦੇ ਨਾਲ ਸਾਂਝ ਨਹੀਂ ਛੱਡੀ। ਇਹ ਤੀਸਰੀ ਅਵਸਥਾ, ਕੰਠ ਤੋਂ ਜਾਪ ਸੁਰਤੀ 'ਚ ਚਲਾ ਗਿਆ ਪਸੰਤੀ ਪੱਪੇ ਨਾਲ, ਇਹਨੂੰ ਕਹਿੰਦੇ ਸਿਮਰਨ ਦੀ ਤੀਜੀ ਅਵਸਥਾ, ਸੁਰਤੀ ਦਾ ਜਾਪ। ਹੁਣ ਇੱਕ ਮਿੰਟ ਦਾ ਟਿਕਾਓ ਦੇਣਾ, ਤੁਹਾਡਾ ਮੇਰਾ ਬਾਬਾ ਨਾਨਕ ਇਹਨਾਂ ਦੀ ਸਿੱਧਾਂ ਨਾਲ ਚਰਚਾ ਹੋਈ ਗੁਰੂ ਨਾਨਕ ਸਾਹਿਬ ਦੀ, ਹੁਣ ਬਸ ਆਹ ਸੁਣ ਕੇ ਸਮਾਪਤ। ਅਤੇ ਗੁਰੂ ਨਾਨਕ ਸਾਹਿਬ ਨੇ ਬਾਣੀ ਉਚਾਰੀ ਹੈ, ਸਿੱਧਾਂ ਦੇ ਪ੍ਰਸ਼ਨ ਨੂੰ ਵੀ ਬਾਣੀ 'ਚ ਲੈਂਦ, ਉੱਤਰ ਨੂੰ ਵੀ ਬਾਣੀ 'ਚ ਲੈਂਦ। ਅਤੇ ਪਹਿਲੇ ਪ੍ਰਸ਼ਨ ਸੁਣ ਲਓ, ਸਿੱਧਾਂ ਨੇ ਪ੍ਰਸ਼ਨ ਕੀਤਾ ਜਿਹੜਾ ਮਹਾਰਾਜ ਨੇ ਬਾਣੀ 'ਚ ਉਚਾਰਿਆ ਜੀ, ਪ੍ਰਸ਼ਨ ਦੁਨੀਆ ਸਾਗਰ, ਇਹ ਸਿੱਧਾਂ ਦਾ ਪ੍ਰਸ਼ਨ ਹੈ, ਦੁਨੀਆ ਸਾਗਰ ਤੂੰ ਤਰ ਤਰੀਏ, ਦੁਨੀਆ ਸਾਗਰ ਤੂੰ ਤਰ ਕਈਏ, ਦੁਨੀਆ ਸਾਗਰ ਤੂੰ ਤਰ ਕਈਏ, ਦੁਨੀਆ ਸਾਗਰ ਤੂੰ ਤਰ ਕਈਏ, ਕਿਉਂ ਕਰ ਪਾਈਏ ਪਾਰੋ, ਕਿਉਂ ਕਰ ਪਾਈਏ ਪਾਰੋ, ਕਿਉਂ ਕਰ ਪਾਈਏ ਪਾਰੋ, ਕਿਉਂ ਕਰ ਪਾਈਏ ਪਾਰੋ। ਅਰਥ ਸਮਝ ਗਿਆ ਤੁਸੀਂ,
ਸਿੱਧਾਂ ਦਾ ਪ੍ਰਸ਼ਨ ਹੈ। ਦੁਨੀਆ ਸਾਗਰ ਦੂਤਰ ਕਹੀਏ, ਆ ਸਾਗਰ ਦੂਤਰ ਬੜਾ ਭੈੜਾ ਜਗ੍ਹਾ ਜਲੰਦਾ, ਕਿਉਂ ਕਰ ਪਾਈਏ ਪਾਰੋ, ਇਹ ਦੂਤਰ ਸਾਗਰ ਚੋਂ ਪਾਰ ਕਿਵੇਂ ਹੋਈਏ? ਸਿੱਧ ਕਹਿੰਦੇ ਚਰਪਟ ਬੋਲੇ, ਇਹ ਚਰਪਟ ਨਾਂ ਦਾ ਸਿੱਧ ਜਿਹਨੇ ਪ੍ਰਸ਼ਨ ਕੀਤਾ ਸੀ, ਮਹਾਰਾਜ ਉਹਦਾ ਨਾਂ ਲਿਆਂਦਾ। ਚਰਪਟ ਬੋਲੇ ਔਦੂ ਨਾਨਕ ਦੇਹੋ ਸੱਚਾ ਵਿਚਾਰੋ, ਗੁਰੂ ਨਾਨਕ ਜੀ ਇਹ ਸੱਚਾ ਵਿਚਾਰ ਦਿਓ, ਦੁਨੀਆ ਜਿਹੜੀ ਏ ਇਹ ਦੂਤਰ ਬੜਾ ਔਖਾ ਸਾਗਰ ਏ, ਕਿਉਂ ਕਰ ਪਾਈਏ ਪਾਰੋ, ਪਾਰ ਕਿਵੇਂ ਹੋਈਏ? ਹੁਣ ਸੁਣਿਓ ਅੱਗੋਂ ਗੁਰੂ ਨਾਨਕ ਕੀ ਕਹਿੰਦੇ ਆ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਮਹਾਰਾਜ ਕਹਿੰਦੇ ਜਿਵੇਂ ਕਮਲ ਦਾ ਫੁੱਲ ਪਾਣੀ ਚ, ਪਰ ਪਾਣੀ ਤੋਂ ਨਰਲੇ ਪੇ, ਮੁਰਗਾਈ ਪਾਣੀ ਚ ਪਰ ਉਹਦੇ ਪਰ ਨਹੀਂ ਭੇਜਦੇ, ਪਾਣੀ ਤੋਂ ਨਰਲੇ ਪੇ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਅਗਲੀ ਪੰਕਤੀ ਧਿਆਨ ਨਾਲ ਸੁਣਿਓ, ਬੀਜੀ ਅਵਸਥਾ ਸੁਰਤ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਬਖਾਨੇ। ਮਹਾਰਾਜ ਕਹਿੰਦੇ ਜਿਵੇਂ ਕਮਲ ਦਾ ਫੁੱਲ ਜਲ ਚ ਰਹਿੰਦੇ ਆ ਨਿਰਲੇਪ, ਜਿਵੇਂ ਮੁਰਗਾਈ ਆਪਣੇ ਪੰਖ ਨਹੀਂ ਭਿੱਜਣ ਦਿੰਦੀ ਪਾਣੀ ਵਿੱਚ ਨਿਰਲੇਪ ਪਾਣੀ ਤੋਂ, ਇਤਨਾ ਹੀ ਗੁਰੂ ਕਾ ਸਿੱਖ ਸੰਸਾਰ ਵਿੱਚ ਰਹਿੰਦਿਆਂ ਆਪਣੀ ਜਿਹੜੀ ਸੁਰਤ ਹੈ ਉਹ ਸ਼ਬਦ ਦੇ ਜਾਪ ਵਿੱਚ ਰੱਖੇ, ਇਸ ਭਵ ਸਾਗਰ ਤੋਂ ਪਾਰ ਹੋ ਜਾਏਗਾ। ਜੈਸੇ ਜਲ ਮੈਂ ਕਮਲ ਨਿਰਾਲ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਬਖਾਨੇ। ਕਹਿ ਰਹੇ ਨਾ ਦੇਵ ਹਰ ਨਾਮ, ਭਾਈ ਗਾਉਂਦੇ ਵਾਂਗੂ ਗਏ, ਭਾਈ ਗਾਉਂਦਾ ਨੂੰ ਕਹਿੰਦੇ ਜਾਓ ਕਾਬਲ ਜਾਓ ਸੰਗਤ ਨਾਲ, ਗੁਰੂ ਹਰ ਰਹੇ ਸਵਾਲ, ਸੰਗਤ ਕਹਿੰਦੀ ਤੁਸੀਂ ਆਓ, ਮਹਾਰਾਜ ਕਹਿੰਦੇ ਸਿੱਖ ਨਾਮ ਵੱਲ ਹੈ, ਇਹਦੇ ਵਿੱਚੋਂ ਸਾਡੇ ਦਰਸ਼ਨ ਆਉਣਗੇ। ਸਤ ਵਚਨ, ਭਾਈ ਗਾਉਂਦਾ ਕਹਿੰਦਾ ਉਦਾਸ ਹੋ ਗਏ, ਤੂੰ ਕਿਉਂ ਉਦਾਸ ਹੋ ਗਿਆ? ਕਹਿੰਦਾ ਮੇਰੇ ਚੋਂ ਤੁਹਾਡੇ ਦਰਸ਼ਨ ਹੋਣਗੇ ਸੰਗਤ ਨੂੰ, ਮੈਨੂੰ ਤੁਹਾਡੇ ਕਿਵੇਂ ਹੋਣਗੇ, ਮੈਨੂੰ ਤੁਹਾਡੇ ਕਿਵੇਂ ਹੋਣਗੇ। ਆ ਤੀਸਰਾ ਜਾਪ, ਗੁਰੂ ਹਰ ਰਾਏ ਸਾਹਿਬ ਕਹਿੰਦੇ ਗਾਉਂਦਾ ਜੀ ਕਾਬਲ ਵਿੱਚ ਆਸਣ ਵਿਛਾਣਾ, ਸਵੇਰੇ ਦੋ ਢਾਈ ਘੰਟੇ ਦਾ ਨੇਮ, ਉਹਦੇ ਸਾਹਮਣੇ ਬਹਿ ਕੇ ਸੁਰਤ ਬਣਾਉਣੀ, ਅਸੀਂ ਬੈਠੇ ਹੋਏ ਹਾਂ, ਜਦੋਂ ਚਿੱਤ ਕਰੇਗਾ ਉਸ ਆਸਣ ਤੇ ਤੁਹਾਨੂੰ ਨਿਤਨੇਮ ਕਰਦੇ ਆ, ਦਰਸ਼ਨ ਦਿਆ ਕਰਾਂਗੇ, ਜਕਾਰਾ ਦਿਓ ਪਿਆਰ। ਤੁਸੀਂ ਫਿਰ ਸੁਣਦੇ ਹੀ ਹੋ, ਉਹ ਸੁਰਤੀ ਸੀ ਕੈਸੇ ਚਰਨ ਫੜੇ, ਇੱਧਰ ਗੁਰੂ ਹਰ ਰਾਏ ਸਾਹਿਬ ਦਾ ਚੌਂਕੜਾ ਨਹੀਂ ਖੋਲਿਆ, ਉਧਰ ਸਿੱਖ ਦਾ ਬੂਆ ਨਹੀਂ ਖੋਲਿਆ। ਆਖੋ ਸਤਨਾਮ, ਇਹ ਸਿਮਰਨ ਦੀ ਤੀਜੀ ਅਵਸਥਾ ਹੈ, ਜਾਪ ਕੰਠ ਤੋਂ ਸੁਰਤੀ ਚਲਾ ਜਾਂਦਾ। ਚੌਥੀ ਅਵਸਥਾ ਦੀ ਅਗਲੀ ਵਾਰੀ ਸੇਵਾ ਲੈਣੀ, ਗੁਰੂ ਤੁਹਾਡੇ 'ਤੇ ਮਿਹਰ ਕਰੇ, ਇੱਕ ਵਾਰੀ ਸਾਰੇ ਅੰਦਰੋਂ ਕਰ ਕਿਰਪਾ ਦੇਵੋ, ਬੋਲੋ ਸਾਰੇ ਕਰ ਕਿਰਪਾ ਦੇਵੋ, ਕਰ ਕਿਰਪਾ ਦੇਵੋ, ਕਰ ਕਿਰਪਾ ਦੇਵੋ। ਮਹਾਰਾਜ ਇਹ ਸਾਰੀਆਂ ਸੰਗਤਾਂ ਤੁਹਾਡੀਆਂ ਹੀ ਨੇ, ਚੰਗੇ ਆ ਮੰਦੇ ਆ ਤੁਹਾਡੇ ਹੀ ਆ, ਕਿਰਪਾ ਕਰਨੀ ਕਿਰਪਾ ਕਰਨੀ, ਆ ਦਾਤਾ ਝੋਲੀ ਚ ਪਾਉਣਾ। ਕਰਕੇ ਕਿਰਪਾ ਦੇਵੋ ਹਰ ਨਾਮ ਕਰ, ਕਿਰਪਾ ਦੇਵੋ
ਪਖੰਡ ਨਿਕਲ ਜਾ। ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰੋ, ਜੀਵਨ ਵਿੱਚੋਂ ਵਿਖਾਵਾ ਨਿਕਲ ਜਾਏ। ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰੋ, ਜੇ ਮੈਂ ਹਜ਼ੂਰ ਸਾਹਿਬ ਯਾਤਰਾ ਤੇ ਗਿਆ ਮੇਰਾ ਨਿਤਨੇਮ ਤਿਗਣਾ ਹੋ ਜਾਵੇ, ਜੇ ਮੈਂ ਪਟਨਾ ਸਾਹਿਬ ਯਾਤਰਾ ਤੇ ਗਿਆ ਮੇਰਾ ਨਿਤਨੇਮ ਤਿਗਣਾ ਹੋ ਜੇ। ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰੋ, ਜੇ ਮੇਰਾ ਮੇਰੇ ਬੱਚੇ ਦਾ ਜਨਮ ਦਿਨ ਆਇਆ ਤੇ ਘਰ ਵਿੱਚ ਨਿਤਨੇਮ ਤਿਗਣਾ ਹੋ ਜਾਵੇ, ਜੇ ਕੋਈ ਐਨਵਰਸਰੀ ਜਾਂ ਕੋਈ ਹੋਰ ਖੁਸ਼ੀ ਦਾ ਦਿਨ ਆਇਆ ਸਾਡਾ ਨਿਤਨੇਮ ਤਿਗਣਾ ਹੋ ਜੇ। ਆ ਬੰਦਗੀ ਦਿਓ, ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰੋ। ਜਦੋਂ ਮੈਨੂੰ ਪਤਾ ਲੱਗੇ ਅੱਜ ਬਾਲਾ ਪ੍ਰੀਤਮ ਦਾ ਆਗਮਨ ਦਿਨ ਨੇ, ਅੱਜ ਕਲਗੀਧਰ ਦਾ ਆਗਮਨ ਦਿਨ ਨੇ, ਅੱਜ ਗੁਰੂ ਨਾਨਕ ਦਾ ਆਗਮਨ ਦਿਨ ਨੇ, ਮੇਰੇ ਯਾਰਾਂ ਯਾਰਾਂ ਪਾਠ ਜਪਜੀਤ ਸਾਹਿਬ ਦੇ ਵੱਧ ਜਾਣ, ਬੰਦਗੀ ਬੰਦਗੀ ਵਿਖਾਵਾ ਪਖੰਡ ਨਿਕਲ ਜਾਵੇ। ਸਤਿਗੁਰੂ ਆ ਦੇ ਦਿਓ, ਖੈਰ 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 ਪੀਕ ਖੈਰ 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 ਦੀਜੇ ਬੰਦਗੀ, ਖੈਰ ਦੀਜੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਚੈਰੀਟੇਬਲ ਅਤੇ ਭਾਈ ਸਾਹਿਬ ਭਾਈ ਗੁਰਿਕਬਾਲ ਸਿੰਘ ਜੀ ਵੱਲੋਂ ਮਨੁੱਖਤਾ ਦੀ ਭਲਾਈ ਹਿੱਤ ਕੀਤੇ ਜਾ ਰਹੇ ਕਈ ਕਾਰਜਾਂ ਦੀ ਸੇਵਾ ਗੁਰੂ ਸਾਹਿਬ ਜੀ ਲੈ ਰਹੇ ਹਨ। ਪੂਰੇ ਭਾਰਤ ਵਿੱਚ 18 ਵੱਖ ਵੱਖ ਭਲਾਈ ਕੇਂਦਰਾਂ ਰਾਹੀਂ ਤਕਰੀਬਨ 5,000 ਤੋਂ ਵੀ ਵੱਧ ਵਿਧਵਾ ਬੀਬੀਆਂ ਫ੍ਰੀ ਰਾਸ਼ਨ ਪ੍ਰਾਪਤ ਕਰ ਰਹੀਆਂ ਹਨ। ਵੱਖ ਵੱਖ ਥਾਵਾਂ ਤੇ 3 ਚੈਰੀਟੇਬਲ ਹਸਪਤਾਲ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦੂਰੋਂ ਆਉਣ ਵਾਲੀ ਸੰਗਤ ਦੇ ਠਹਿਰਨ ਲਈ ਹਰ ਸਹੂਲਤ ਨਾਲ ਲੈਸ 2 ਸਾਰਾਵਾਂ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ CBSE ਅਧਾਰਿਤ 3 ਬੀਬੀ ਕੌਲਾਂ ਜੀ ਪਬਲਿਕ ਸਕੂਲ, ਲੋੜਵੰਦ ਬੱਚਿਆਂ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੀ ਫ੍ਰੀ ਕੰਪਿਊਟਰ ਅਤੇ ਡਰੈਸ ਡਿਜ਼ਾਈਨਿੰਗ ਸੈਂਟਰ, ਅਤੇ ਨਾਲ ਹੀ ਨੌਜਵਾਨ ਬੱਚੇ ਬੱਚਿਆਂ ਨੂੰ ਗੁਰਬਾਣੀ ਅਤੇ ਇਤਿਹਾਸ ਨਾਲ ਜੋੜਨ ਲਈ ਚਲਾਈਆਂ ਗਈਆਂ ਕਈ ਲਹਿਰਾਂ ਦੀ ਸੇਵਾ ਵੀ ਸਤਿਗੁਰੂ ਜੀ ਨੇ ਟਰੱਸਟ ਕੋਲੋਂ ਲਈ ਹੈ ਅਤੇ ਹੁਣ ਵੀ ਲੈ ਰਹੇ ਹਨ। ਅਤੇ ਇਹਨਾਂ ਤੋਂ ਇਲਾਵਾ ਕਈ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੀ ਕਾਰ ਸੇਵਾ ਅਤੇ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਚੌਂਕਾਂ ਨੂੰ ਸੁੰਦਰ ਬਣਾਉਣ ਦੀ ਸੇਵਾ
सेवा भी गुरु साहब जी ट्रस्ट कोलो लै रहे हैं। ये सारिया सेवावां आप जी दे निग्गे सहयोग अते असीस सदका चल रही हैं। अते आउन वाले समय विच भी हर पल हर कड़ी हर पख तो आप जी दे सहयोग अते असीस दी लोड़ है जी। विद्वता अते खोज भरपूर भाई साहब भाई गुरिकबाल सिंह जी दिया छे हथ लिखत किताबा मैं दस्यो मारक संतो श्रद्धा दिया 11 निशानिया 9 विशेषताइया श्री सुखमनी साहिब जी जीवन सेधा भाग पहला जीवन सेधा भाग दूजा अते श्री गुरु नानक देव जी दे स्कूल दिया 15 क्लासा ट्रस्ट कोलों किताबा मंगवाउन लई संपर्क करो 98765-25850 कौलां जी भलाई केंद्र ट्रस्ट अते भाई गुरिकपाल सिंह जी दी अनमुली देन धार्मिक रसाला सिफ्त सलाह इस विच अध्यात्मिक विचार पांच खंड की हन निमरता निर्वैरता दया तीरज घट बोलना घट खाना घट सौना जीवन च कैसा होवे इस तो इलावा सवालनामा जिंदगी दियां बारीकियां हड बीतियां बाल सिख्या निक्कियां गल्लां वड्डे असर अनमोल वचन अते गुरु दे प्यारियां दा जीवन ए सब खजाना आप जी दे घर हर 2 महीने बाद सिफ्त सलाह रसाले दे रूप विच पहुंच सकता है रसाला बुक करवाने लई संपर्क करो 98765-25850